सो बिल्कुल सिंगा भाई मौजूद है और सिंगे बेरे टोल प्लाजे की गल बहुत पहला करती थी हुण फिर टोल प्लाजे रुके होया किदां लगता? बहुत वधिया लगता जी, एकता देख के अपने पंजाबियों की। तो कैमरा कैमरा थोड़ा हाल जी? हाँ, तो वधिया, तो बहुत चंगा लगा। मेरे को टाइम नहीं सीगा, मैं मूवी च बिजी सीगा, तो अज उन्हां तों स्पैशल टाइम लैके आया। मैं कहा जां तां तुसीं मैनूं छड्ड दिओ, नहीं तां फिर मैं फिल्म का शूट रोक दूंगा। बिल्कुल वीरे, एक जिहड़ा तेरा सुभाव आ लोग बहुत पसंद करते आ, स्ट्रेट फॉरवर्ड हो, सीधी मूँह ते गल करदे हो, लिखत दे विच भी उही चीज़ां हैगियां ने, लोग बहुत पसंद करते आ। इत्थे आके बिल्कुल जज्बात कहे जे हुंदे ने, क्योंकि सारे सिंगे नूं अपने वर्गा समझदे आ, सिंगे दे गीत उन्हां नूं अपनी जिंदगी वर्गे लगदे आ। तुसीं टोल प्लाजा दी गल बहुत बार पहला कीती सी, असीं हुण वी आईदा था और तुहाडे वाला गीत ट्रालियां ते चलदा हुंदा, इक सिंबोलिक जिहा गीत आ। हालांकि लोग बहुत इस चीज़ नूं एडमायर करदे ने कि हाँ साडे लई बाई ने लिखिया, ते इत्थे आ के हुण देखदे हो माहौल बहुत इतिहासक ये चीज़ा ने, क्योंकि ये हाईवे रोके हुए हैं। ओह, मैं लिखा सीगा कि टोल प्लाजा ते सिर पाड़िया है ना, उदों तों ही पैंदी आ धक्क वल्ली है। हुण इहदा मतलब यह है कि जे असीं टोल प्लाजे ते सिर पाड़ सकदे हां, अपने हक्कां लई कुछ भी कर सकदे हां, उहदा मतलब यह नहीं कि वह फुकरी च कहा जाता वा, उहदे च किसे अणख की भी गल की जा सकती आ, किसे जरूरत ते भी किया सकता है, कि जे जरूरत पैसा की बंदा तां भी कर सकता है ना, तो अपने बचाओ ले भी कर सकता है। हुण अगला ही जे मोहरों खुआड़ियां चक्की फिरे फिर आप इस करके फिर तो प्यार दिता लोगों ने, वधिया वाहिगुरू ने मेहर की, बाकी जिदा का मैं है इतने आप अलग अलग ना अपने झंडे, कोई कोई झंडा फराई जाता कोई कोई, तो मैं हॉल में देख के, क्योंकि एक राइटर पहला हो तुम, किमें कोई शब्द चार लिखे ने, कुछ चीज़ा जोड़िया ने, क्योंकि थोड़ी जी कलम आदि बहुत दबाने ने सारे आशक ने। मैं जी लिखता ही रहना वा, ए भी यही लिखा सीगा, तो लिखा सीगा मैं कि लिखते रहना वीरे, घर घर जम्मण योधे वैरी थर थर कंबदे ने, मावां हुण दलेर तां कुख तों शेर ही जम्मदे ने। जे मावां दलेर होणगियां तां ही शेर जम्मणगे, जे मावां ही नहीं दलेर होणगियां फिर शेर कित्थों जम्मणगे। बिल्कुल वीरे, वीरे मावां दलेर ने, प्यो दलेर ने, इत्थे बजुर्ग जिहड़े बैठे ने, ये चीज़ बहुत जज्बा बहुत वधाउंदा वा। तो इत्थे तीन पीढ़ियां बैठिया ने, थ्री जनरेशन कह सकते हैं आपां ना, ये हुण कट्ठ एक जनरेशन का नहीं रहा कि सियाने बजुर्ग ने, इत्थे सियाने भी आ, साढ़े दादे भी आ, साढ़े एज डैडी दी एज दे भी दे, ते साढ़े नौजवान पीढ़ी भी आ, ते हुण तीन जनरेशन इकट्ठियां हो गई, तो वाहिगुरु फतेह करो। बिल्कुल वाहिगुरू फतेह करूगा। सो ये सिंगा सिंगा अपने गीतों भी जाने जाता, अपनी राइटिंग लिए भी जाने जाता। सो सिंगू बॉर्डर तो गगन बेदी के नाल कैमरा परसन परमिंदर डेली पोस्ट। सो बिल्कुल सिंगा भाई मौजूद है और सिंगे बेरे टोल प्लाजे की गल बहुत पहला करती थी, हुण फिर टोल प्लाजे रोके होया किदां लगता? बहुत वधिया लगता जी, एकता देख के अपने पंजाबियों की। तो कैमरा कैमरा थोड़ा हाल जी? हाँ, तो वधिया, तो बहुत चंगा लगा। मेरे को टाइम नहीं सीगा, मैं मूवी च बिजी सीगा, तो सुभाव आ लोग बहुत पसंद करते आ, स्ट्रेट फॉरवर्ड हो, सीधी मूँह ते गल करदे हो, लिखत दे विच भी उही चीज़ां हैगियां ने, लोग बहुत पसंद करते आ। इत्थे आके बिल्कुल जज्बात कहे जे हुंदे ने, क्योंकि सारे सिंगे नूं अपने वर्गा समझदे आ, सिंगे दे गीत उन्हां नूं अपनी जिंदगी वर्गे लगदे आ। तुसीं टोल प्लाजा दी गल बहुत बार पहला कीती सी, असीं हुण वी आईदा था और तुहाडे वाला गीत ट्रालियां ते चलदा हुंदा, इक सिंबोलिक जिहा गीत आ। हालांकि लोग बहुत इस चीज़ नूं एडमायर करदे ने कि हाँ साडे लई बाई ने लिखिया, ते इत्थे आके हुण देखदे हो माहौल है बहुत इतिहासक ये चीज़ा ने, क्योंकि ये हाईवे रोके हुए हैं। ओह, मैं लिखा सीगा कि टोल प्लाजा ते सिर पाड़िया है ना, उदों तों ही पैंदी आ धक्क वल्ली है। हुण इहदा मतलब यह है कि जे असीं टोल प्लाजे ते सिर पाड़ सकदे हां, अपने हक्कां लई कुछ भी कर सकदे हां, उहदा मतलब यह नहीं कि वह फुकरी च कहा जाता वा, उहदे च किसे अणख की भी गल की जा सकती आ, किसे जरूरत ते भी किया सकता है, कि जे जरूरत पैसा की बंदा तां भी कर सकता है ना, तो अपने बचाओ ले भी कर सकता है। हुण अगला ही जे मोहरों खुआड़ियां चक्की फिरे फिर आप इस करके फिर तो प्यार दिता लोगों ने, वधिया वाहिगुरू ने मेहर की, बाकी जिदा का मैं हैगा मैं उदा का ही गल करदा, बहुती मैनू गल करनी नहीं आती हैगी, तो साफ बस इत्थे आके आप मैं कहना यही गल करिए कि आप जे इत्थे इकट्ठे होए हैं सारे जाने, तो एक झंडे थले इकट्ठे होइए सारे जाने, एकता रखिए है ना, जैसे हाँ
ਆਪਾਂ ਅਲੱਗ ਅਲੱਗ ਨਾ ਆਪਣੇ ਝੰਡੇ ਕੋਈ ਕੋਈ ਝੰਡਾ ਫਰਾਈ ਜਾਂਦਾ ਕੋਈ ਕੋਈ ਤਾਂ ਮੈਂ ਕਹਿੰਦਾ ਸਾਰੇ ਇੱਕ ਝੰਡੇ ਥੱਲੇ ਇਕੱਠੇ ਰਹਿਣ ਅਤੇ ਏਕਤਾ ਰੱਖ ਕੇ ਬਾਕੀ ਵਾਹਿਗੁਰੂ ਮਿਹਰ ਕਰੇ ਪਰਮਾਤਮਾ ਜਿੱਤ ਹਾਸਲ ਹੋਵੇ। ਔਰ ਸਿੰਘ ਵੀਰੇ ਇਹ ਇਹ ਮਾਹੌਲ ਨੂੰ ਦੇਖ ਕੇ ਕਿਉਂਕਿ ਇੱਕ ਰਾਈਟਰ ਪਹਿਲਾਂ ਹੋ ਤੁਸੀਂ ਕਿਵੇਂ ਕੋਈ ਸ਼ਬਦ ਚਾਰ ਲਿਖੇ ਨੇ ਕੋਈ ਚੀਜ਼ਾਂ ਜੋੜੀਆਂ ਨੇ ਕਿਉਂਕਿ ਤੁਹਾਡੀ ਜਿਹੜੀ ਕਲਮ ਆ ਉਹਦੇ ਬਹੁਤ ਦਬਾਨੇ ਨੇ ਸਾਰੇ ਆਸ਼ਕ ਨੇ। ਮੈਂ ਜੀ ਲਿਖਦਾ ਹੀ ਰਹਿੰਦਾ ਵਾਂ ਇਹਦੇ ਲਈ ਵੀ ਇਹੀ ਲਿਖਿਆ ਸੀਗਾ ਅਤੇ ਉਹਦੇ ਵਿੱਚ ਲਿਖਿਆ ਸੀਗਾ ਮੈਂ ਕਿੱਦਾਂ ਲਿਖਦੇ ਰਹਿੰਦਾ ਵੀਰੇ ਘਰ ਘਰ ਜੰਮਣ ਯੋਧੇ ਵੈਰੀ ਥਰ ਥਰ ਕੰਬਦੇ ਨੇ ਮਾਵਾਂ ਹੁਣ ਦਲੇਰ ਤਾਂ ਕੁੱਖ ਤੋਂ ਸ਼ੇਰ ਹੀ ਜੰਮਦੇ ਨੇ। ਜੇ ਮਾਵਾਂ ਦਲੇਰ ਹੋਣਗੀਆਂ ਤਾਂ ਹੀ ਸ਼ੇਰ ਜੰਮਣਗੇ ਜੇ ਮਾਵਾਂ ਹੀ ਨਹੀਂ ਦਲੇਰ ਹੋਣਗੀਆਂ ਫਿਰ ਸ਼ੇਰ ਕਿੱਥੋਂ ਜੰਮਣਗੇ। ਬਿਲਕੁਲ ਵੀਰੇ ਵੀਰੇ ਮਾਵਾਂ ਦਲੇਰ ਨੇ ਪਿਓ ਦਲੇਰ ਨੇ ਇੱਥੇ ਬਜ਼ੁਰਗ ਜਿਹੜੇ ਬੈਠੇ ਨੇ ਇਹ ਇਹ ਚੀਜ਼ ਬਹੁਤ ਜਜ਼ਬਾ ਬਹੁਤ ਵਧਾਉਂਦਾ ਵਾ ਅਤੇ ਇੱਥੇ ਤਿੰਨ ਪੀੜ੍ਹੀਆਂ ਬੈਠੀਆਂ ਨੇ ਥ੍ਰੀ ਜਨਰੇਸ਼ਨਸ ਕਹਿ ਸਕਦੇ ਹਾਂ ਆਪਾਂ ਹੈ ਨਾ ਇਹ ਹੁਣ ਇਕੱਠ ਇੱਕ ਜਨਰੇਸ਼ਨ ਦਾ ਨਹੀਂ ਰਿਹਾ ਕਿ ਸਿਆਣੇ ਬਜ਼ੁਰਗ ਨੇ ਇੱਥੇ ਸਿਆਣੇ ਵੀ ਆ ਸਾਡੇ ਦਾਦੇ ਵੀ ਆ ਸਾਡੇ ਏਜ ਡੈਡੀ ਦੀ ਏਜ ਦੇ ਵੀ ਦੇ ਅਤੇ ਸਾਡੀ ਨੌਜਵਾਨ ਪੀੜ੍ਹੀ ਵੀ ਆ ਅਤੇ ਹੁਣ ਤਿੰਨ ਜਨਰੇਸ਼ਨਸ ਇਕੱਠੀਆਂ ਹੋ ਗਈਆਂ ਅਤੇ ਵਾਹਿਗੁਰੂ ਫਤਿਹ ਕਰੋ। ਬਿਲਕੁਲ ਵਾਹਿਗੁਰੂ ਫਤਿਹ ਕਰੂਗਾ। ਸੋ ਇਹ ਸਿੰਘਾ ਸਿੰਘਾ ਆਪਣੇ ਗੀਤਾਂ ਲਈ ਵੀ ਜਾਣਿਆ ਜਾਂਦਾ ਆਪਣੀ ਰਾਈਟਿੰਗ ਲਈ ਵੀ ਜਾਣਿਆ ਜਾਂਦਾ। ਸੋ ਸਿੰਘੂ ਬਾਰਡਰ ਤੋਂ ਗਗਨ ਬੇਦੀ ਦੇ ਨਾਲ ਕੈਮਰਾ ਪਰਸਨ ਪਰਮਿੰਦਰ ਡੇਲੀ ਪੋਸਟ ਨਾਲ ਮੌਜੂਦ ਨੇ ਭਾਜੀ। ਸੋ ਬਿਲਕੁਲ ਸਿੰਘਾ ਸਿੰਘਾ ਭਾਈ ਮੌਜੂਦ ਆ ਔਰ ਸਿੰਘੇ ਵੀਰੇ ਟੋਲ ਪਲਾਜ਼ੇ ਦੀ ਗੱਲ ਬਹੁਤ ਪਹਿਲਾਂ ਕਰਤੀ ਸੀ ਹੁਣ ਫੇਰ ਟੋਲ ਪਲਾਜ਼ੇ ਰੁਕੇ ਹੋਇਆ ਕਿੱਦਾਂ ਲੱਗਦਾ? ਬਹੁਤ ਵਧੀਆ ਲੱਗਦਾ ਜੀ ਏਕਤਾ ਦੇਖ ਕੇ ਆਪਣੇ ਪੰਜਾਬੀਆਂ ਦੀ ਅਤੇ ਕਿਹੜਾ ਕੈਮਰਾ ਤੁਹਾਡਾ ਹਾਲ ਜੀ ਹਾਂ ਅਤੇ ਵਧੀਆ ਅਤੇ ਬਹੁਤ ਚੰਗਾ ਲੱਗਾ। ਮੇਰੇ ਕੋਲ ਟਾਈਮ ਨਹੀਂ ਸੀਗਾ ਮੈਂ ਮੂਵੀ 'ਚ ਬਿਜ਼ੀ ਸੀਗਾ ਅਤੇ ਅੱਜ ਉਹਨਾਂ ਤੋਂ ਸਪੈਸ਼ਲ ਟਾਈਮ ਲੈ ਕੇ ਆਇਆ। ਮੈਂ ਕਿਹਾ ਜਾਂ ਤਾਂ ਤੁਸੀਂ ਮੈਨੂੰ ਛੱਡ ਦਿਓ ਨਹੀਂ ਤਾਂ ਫਿਰ ਮੈਂ ਫਿਲਮ ਦਾ ਸ਼ੂਟ ਰੋਕ ਦੂੰਗਾ। ਬਿਲਕੁਲ ਵੀਰੇ ਇੱਕ ਜਿਹੜਾ ਤੇਰਾ ਸੁਭਾਅ ਆ ਲੋਕ ਬਹੁਤ ਪਸੰਦ ਕਰਦੇ ਆ ਸਟ੍ਰੇਟ ਫਾਰਵਰਡ ਹੋ ਸਿੱਧੀ ਮੂੰਹ ਤੇ ਗੱਲ ਕਰਦੇ ਹੋ ਲਿਖਤ ਦੇ ਵਿੱਚ ਵੀ ਉਹੀ ਚੀਜ਼ਾਂ ਹੈਗੀਆਂ ਨੇ ਲੋਕ ਬਹੁਤ ਪਸੰਦ ਕਰਦੇ ਆ ਇੱਥੇ ਆ ਕੇ ਬਿਲਕੁਲ ਜਜ਼ਬਾਤ ਕਿਹੋ ਜਿਹੇ ਹੁੰਦੇ ਨੇ ਕਿਉਂਕਿ ਸਾਰੇ ਸਿੰਘੇ ਨੂੰ ਆਪਣੇ ਵਰਗਾ ਸਮਝਦੇ ਆ ਸਿੰਘੇ ਦੇ ਗੀਤ ਉਹਨਾਂ ਨੂੰ ਆਪਣੀ ਜ਼ਿੰਦਗੀ ਵਰਗੇ ਲੱਗਦੇ ਆ। ਤੁਸੀਂ ਟੋਲ ਪਲਾਜ਼ਾ ਦੀ ਗੱਲ ਬਹੁਤ ਵਾਰ ਪਹਿਲਾਂ ਕੀਤੀ ਸੀ ਅਸੀਂ ਹੁਣ ਵੀ ਆਈਦਾ ਤਾਂ ਔਰ ਤੁਹਾਡੇ ਵਾਲਾ ਗੀਤ ਟਰਾਲੀਆਂ 'ਤੇ ਚੱਲਦਾ ਹੁੰਦਾ ਇੱਕ ਸਿੰਬੋਲਿਕ ਜਿਹਾ ਗੀਤ ਆ ਹਾਲਾਂਕਿ ਲੋਕ ਬਹੁਤ ਇਸ ਚੀਜ਼ ਨੂੰ ਐਡਮਾਇਰ ਕਰਦੇ ਨੇ ਕਿ ਹਾਂ ਸਾਡੇ ਲਈ ਬਾਈ ਨੇ ਲਿਖਿਆ ਅਤੇ ਇੱਥੇ ਆ ਕੇ ਹੁਣ ਦੇਖਦੇ ਹੋ ਮਾਹੌਲ ਹੈ ਬਹੁਤ ਇਤਿਹਾਸਕ ਇਹ ਚੀਜ਼ਾਂ ਨੇ ਕਿਉਂਕਿ ਇਹ ਇਹ ਹਾਈਵੇ ਰੋਕੇ ਹੋਏ ਆ। ਉਹ ਮੈਂ ਲਿਖਿਆ ਸੀਗਾ ਕਿ ਟੋਲ ਪਲਾਜ਼ਾ 'ਤੇ ਅਸੀਂ ਸਿਰ ਪਾੜਿਆ ਹੈ ਨਾ ਉਦੋਂ ਤੋਂ ਹੀ ਪੈਂਦੀ ਆ ਇਹ ਧੱਕ ਬੱਲੀਏ। ਹੁਣ ਇਹਦਾ ਮਤਲਬ ਇਹ ਆ ਕਿ ਜੇ ਅਸੀਂ ਟੋਲ ਪਲਾਜ਼ੇ 'ਤੇ ਸਿਰ ਪਾੜ ਸਕਦੇ ਹਾਂ ਆਪਣੇ ਹੱਕਾਂ ਲਈ ਕੁਛ ਵੀ ਕਰ ਸਕਦੇ ਹਾਂ ਉਹਦਾ ਮਤਲਬ ਇਹ ਨਹੀਂ ਕਿ ਉਹ ਫੁਕਰੀ 'ਚ ਕਿਹਾ ਜਾਂਦਾ ਵਾ ਉਹਦੇ 'ਚ ਕਿਸੇ ਅਣਖ ਦੀ ਵੀ ਗੱਲ ਕੀਤੀ ਜਾ ਸਕਦੀ ਆ ਕਿਸੇ ਜ਼ਰੂਰਤ 'ਤੇ ਵੀ ਕੀਤਾ ਸਕਦਾ ਆ ਕਿ ਜੇ ਜ਼ਰੂਰਤ ਪੈਸਾ ਦੀ ਬੰਦਾ ਤਾਂ ਵੀ ਕਰ ਸਕਦਾ ਹੈ ਨਾ ਅਤੇ ਆਪਣੇ ਬਚਾਓ ਲਈ ਵੀ ਕਰ ਸਕਦਾ ਆ। ਹੁਣ ਅਗਲਾ ਹੀ ਜੇ ਮੋਹਰਿਓ ਖੁਆੜੀਆਂ ਚੱਕੀ ਫਿਰੇ ਫਿਰ ਆਪਾਂ ਇਸ ਕਰਕੇ ਫਿਰ ਅਤੇ ਪਿਆਰ ਦਿੱਤਾ ਲੋਕਾਂ ਨੇ ਵਧੀਆ ਵਾਹਿਗੁਰੂ ਨੇ ਮਿਹਰ ਕੀਤੀ ਬਾਕੀ ਜਿੱਦਾਂ ਦਾ ਮੈਂ ਹੈਗਾ ਮੈਂ ਉੱਦਾਂ ਦਾ ਹੀ ਗੱਲ ਕਰਦਾ ਬਹੁਤੀ ਮੈਨੂੰ ਗੱਲ ਕਰਨੀ ਨਹੀਂ ਆਉਂਦੀ ਹੈਗੀ ਅਤੇ ਸਾਫ਼ ਬਸ ਇੱਥੇ ਆ ਕੇ ਆਪਾਂ ਮੈਂ ਕਹਿੰਦਾ ਇਹੀ ਗੱਲ ਕਰੀਏ ਕਿ ਆਪਾਂ ਜੇ ਇੱਥੇ ਇਕੱਠੇ ਹੋਏ ਹਾਂ ਸਾਰੇ ਜਾਣੇ ਅਤੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਸਾਰੇ ਜਾਣੇ ਏਕਤਾ ਰੱਖੀਏ ਹੈ ਨਾ ਜਿੱਥੇ ਹਾਂ ਆਪਾਂ ਅਲੱਗ ਅਲੱਗ ਨਾ ਆਪਣੇ ਝੰਡੇ ਕੋਈ ਕੋਈ ਝੰਡਾ ਫਰਾਈ ਜਾਂਦਾ ਕੋਈ ਕੋਈ ਤਾਂ ਮੈਂ ਕਹਿੰਦਾ ਸਾਰੇ ਇੱਕ ਝੰਡੇ ਥੱਲੇ ਇਕੱਠੇ ਰਹਿਣ ਅਤੇ ਏਕਤਾ ਰੱਖ ਕੇ ਬਾਕੀ ਵਾਹਿਗੁਰੂ ਮਿਹਰ ਕਰੇ ਪਰਮਾਤਮਾ ਜਿੱਤ ਹਾਸਲ ਹੋਵੇ। ਔਰ ਸਿੰਘੇ ਵੀਰੇ ਇਹ ਇਹ ਮਾਹੌਲ ਨੂੰ ਦੇਖ ਕੇ ਕਿਉਂਕਿ ਇੱਕ ਰਾਈਟਰ ਪਹਿਲਾਂ ਹੋ ਤੁਸੀਂ ਕਿਵੇਂ ਕੋਈ ਸ਼ਬਦ ਚਾਰ ਲਿਖੇ ਨੇ ਕੋਈ ਚੀਜ਼ਾਂ ਜੋੜੀਆਂ ਨੇ ਕਿਉਂਕਿ ਤੁਹਾਡੀ ਜਿਹੜੀ ਕਲਮ ਆ ਉਹਦੇ ਬਹੁਤ ਦਬਾਨੇ ਨੇ ਸਾਰੇ ਆਸ਼ਕ ਨੇ। ਮੈਂ ਜੀ ਲਿਖਦਾ ਹੀ ਰਹਿੰਦਾ ਵਾਂ ਇਹਦੇ ਲਈ ਵੀ ਇਹੀ ਲਿਖਿਆ ਸੀਗਾ ਅਤੇ ਉਹਦੇ ਵਿੱਚ ਲਿਖਿਆ ਸੀਗਾ ਮੈਂ ਕਿੱਦਾਂ ਲਿਖਦੇ ਰਹਿੰਦਾ ਵੀਰੇ ਘਰ ਘਰ ਜੰਮਣ ਯੋਧੇ ਵੈਰੀ ਥਰ ਥਰ ਕੰਬਦੇ ਨੇ ਮਾਵਾਂ ਹੁਣ ਦਲੇਰ ਤਾਂ ਕੁੱਖ ਤੋਂ ਸ਼ੇਰ ਹੀ ਜੰਮਦੇ ਨੇ ਜੇ ਮਾਵਾਂ ਦਲੇਰ ਹੋਣਗੀਆਂ ਤਾਂ ਹੀ ਸ਼ੇਰ ਜੰਮਣਗੇ ਜੇ ਮਾਵਾਂ ਹੀ ਨਹੀਂ ਦਲੇਰ ਹੋਣਗੀਆਂ ਫਿਰ ਸ਼ੇਰ ਕਿੱਥੋਂ ਜੰਮਣਗੇ। ਬਿਲਕੁਲ ਵੀਰੇ ਵੀਰੇ ਮਾਵਾਂ ਦਲੇਰ ਨੇ ਪਿਓ ਦਲੇਰ ਨੇ ਇੱਥੇ ਬਜ਼ੁਰਗ ਜਿਹੜੇ ਬੈਠੇ ਨੇ ਇਹ ਇਹ ਚੀਜ਼ ਬਹੁਤ ਜਜ਼ਬਾ ਬਹੁਤ ਵਧਾਉਂਦਾ ਵਾ ਅਤੇ ਇੱਥੇ ਤਿੰਨ ਪੀੜ੍ਹੀਆਂ ਬੈਠੀਆਂ ਨੇ ਥ੍ਰੀ ਜਨਰੇਸ਼ਨਸ ਕਹਿ ਸਕਦੇ ਹਾਂ ਆਪਾਂ ਹੈ ਨਾ ਇਹ ਹੁਣ ਇਕੱਠ ਇੱਕ ਜਨਰੇਸ਼ਨ ਦਾ ਨਹੀਂ ਰਿਹਾ ਕਿ ਸਿਆਣੇ ਬਜ਼ੁਰਗ ਨੇ ਇੱਥੇ ਸਿਆਣੇ ਵੀ ਆ ਸਾਡੇ ਦਾਦੇ ਵੀ ਆ ਸਾਡੇ
ਏਜ ਡੈਡੀ ਦੀ ਏਜ ਦੇਵੀ ਦੇ ਤੇ ਸਾਡੀ ਨੌਜਵਾਨ ਪੀੜ੍ਹੀ ਵੀ ਆ ਤੇ ਹੁਣ ਤਿੰਨ ਜਨਰੇਸ਼ਨ ਇਕੱਠੀਆਂ ਹੋ ਗਈਆਂ ਤੇ ਵਾਹਿਗੁਰੂ ਫਤਿਹ ਕਰੋ। ਬਿਲਕੁਲ ਵਾਹਿਗੁਰੂ ਫਤਿਹ ਕਰੂਗਾ। ਸੋ ਇਹ ਸਿੰਘਾ ਆਪਣੇ ਗੀਤਾਂ ਲਈ ਵੀ ਜਾਣਿਆ ਜਾਂਦਾ, ਆਪਣੀ ਰਾਈਟਿੰਗ ਲਈ ਵੀ ਜਾਣਿਆ ਜਾਂਦਾ। ਸੋ ਸਿੰਘੂ ਬਾਰਡਰ ਤੋਂ ਗਗਨ ਬੇਦੀ ਦੇ ਨਾਲ ਕੈਮਰਾ ਪਰਸਨ ਪਰਮਿੰਦਰ ਡੇਲੀ ਪੋਸਟ ਨਾਲ ਮੌਜੂਦ ਨੇ ਭਾਜੀ। ਸੋ ਬਿਲਕੁਲ ਸਿੰਘਾ ਭਾਈ ਮੌਜੂਦ ਆ। ਔਰ ਸਿੰਘੇ ਵੀਰੇ, ਟੋਲ ਪਲਾਜ਼ੇ ਦੀ ਗੱਲ ਬਹੁਤ ਪਹਿਲਾਂ ਕਰਤੀ ਸੀ, ਹੁਣ ਫੇਰ ਟੋਲ ਪਲਾਜ਼ੇ ਰੁਕੇ ਹੋਇਆ, ਕਿੱਦਾਂ ਲੱਗਦਾ? ਬਹੁਤ ਵਧੀਆ ਲੱਗਦਾ ਜੀ, ਏਕਤਾ ਦੇਖ ਕੇ ਆਪਣੇ ਪੰਜਾਬੀਆਂ ਦੀ। ਤੇ ਕਿਹੜਾ ਕੈਮਰਾ ਤੁਹਾਡਾ ਨਾਲ ਜੀ? ਹਾਂ, ਤੇ ਵਧੀਆ ਤੇ ਬਹੁਤ ਚੰਗਾ ਲੱਗਾ। ਮੇਰੇ ਕੋਲ ਟਾਈਮ ਨਹੀਂ ਸੀਗਾ, ਮੈਂ ਮੂਵੀ 'ਚ ਬਿਜ਼ੀ ਸੀਗਾ ਤੇ ਅੱਜ ਉਹਨਾਂ ਤੋਂ ਸਪੈਸ਼ਲ ਟਾਈਮ ਲੈ ਕੇ ਆਇਆ। ਮੈਂ ਕਿਹਾ ਜਾਂ ਤਾਂ ਤੁਸੀਂ ਮੈਨੂੰ ਛੱਡ ਦਿਓ, ਨਹੀਂ ਤਾਂ ਫਿਰ ਮੈਂ ਫਿਲਮ ਦਾ ਸ਼ੂਟ ਰੁਕ ਦੂੰਗਾ। ਬਿਲਕੁਲ ਵੀਰੇ, ਜਿਹੜਾ ਤੇਰਾ ਸੁਭਾਅ ਆ, ਲੋਕ ਬਹੁਤ ਪਸੰਦ ਕਰਦੇ ਆ, ਸਟ੍ਰੇਟ ਫਾਰਵਰਡ ਹੋ, ਸਿੱਧੀ ਮੂੰਹ ਤੇ ਗੱਲ ਕਰਦੇ ਹੋ, ਲਿਖਤ ਦੇ ਵਿੱਚ ਵੀ ਉਹੀ ਚੀਜ਼ਾਂ ਹੈਗੀਆਂ ਨੇ, ਲੋਕ ਬਹੁਤ ਪਸੰਦ ਕਰਦੇ ਆ। ਇੱਥੇ ਆ ਕੇ ਬਿਲਕੁਲ ਜਜ਼ਬਾਤ ਕਿਹੋ ਜਿਹੇ ਹੁੰਦੇ ਨੇ, ਕਿਉਂਕਿ ਸਾਰੇ ਸਿੰਘੇ ਨੂੰ ਆਪਣੇ ਵਰਗਾ ਸਮਝਦੇ ਆ। ਸਿੰਘੇ ਦੇ ਗੀਤ ਉਹਨਾਂ ਨੂੰ ਆਪਣੀ ਜ਼ਿੰਦਗੀ ਵਰਗੇ ਲੱਗਦੇ ਆ। ਤੁਸੀਂ ਟੋਲ ਪਲਾਜ਼ਾ ਦੀ ਗੱਲ ਬਹੁਤ ਵਾਰ ਪਹਿਲਾਂ ਕੀਤੀ ਸੀ, ਅਸੀਂ ਹੁਣ ਵੀ ਆਈਦਾ ਤਾਂ, ਔਰ ਤੁਹਾਡੇ ਵਾਲਾ ਗੀਤ ਟਰਾਲੀਆਂ 'ਤੇ ਚੱਲਦਾ ਹੁੰਦਾ, ਇੱਕ ਸਿੰਬੋਲਿਕ ਜਿਹਾ ਗੀਤ ਆ, ਹਾਲਾਂਕਿ ਲੋਕ ਬਹੁਤ ਇਸ ਚੀਜ਼ ਨੂੰ ਐਡਮਾਇਰ ਕਰਦੇ ਨੇ ਕਿ ਹਾਂ ਸਾਡੇ ਲਈ ਬਾਈ ਨੇ ਲਿਖਿਆ। ਅਤੇ ਇੱਥੇ ਆ ਕੇ ਹੁਣ ਦੇਖਦੇ ਹੋ ਮਾਹੌਲ ਹੈ, ਬਹੁਤ ਇਤਿਹਾਸਕ ਇਹ ਚੀਜ਼ਾਂ ਨੇ, ਕਿਉਂਕਿ ਇਹ ਹਾਈਵੇ ਰੁਕੇ ਹੋਏ ਆ। ਉਹ ਮੈਂ ਲਿਖਿਆ ਸੀਗਾ ਕਿ ਟੋਲ ਪਲਾਜ਼ਾ 'ਤੇ ਅਸੀਂ ਸਿਰ ਪਾੜਿਆ, ਹੈ ਨਾ, ਉਦੋਂ ਤੋਂ ਹੀ ਪੈਂਦੀ ਆ ਇਹ ਧੱਕ ਬੱਲੀ ਹੈ। ਹੁਣ ਇਹਦਾ ਮਤਲਬ ਇਹ ਆ ਕਿ ਜੇ ਅਸੀਂ ਟੋਲ ਪਲਾਜ਼ੇ 'ਤੇ ਸਿਰ ਪਾੜ ਸਕਦੇ ਹਾਂ ਆਪਣੇ ਹੱਕਾਂ ਲਈ, ਕੁਛ ਵੀ ਕਰ ਸਕਦੇ ਹਾਂ। ਉਹਦਾ ਮਤਲਬ ਇਹ ਨਹੀਂ ਕਿ ਉਹ ਫੁਕਰੀ 'ਚ ਕਿਹਾ ਜਾਂਦਾ ਵਾ, ਉਹਦੇ 'ਚ ਕਿਸੇ ਅਣਖ ਦੀ ਵੀ ਗੱਲ ਕੀਤੀ ਜਾ ਸਕਦੀ ਆ, ਕਿਸੇ ਜ਼ਰੂਰਤ 'ਤੇ ਵੀ ਕੀਤਾ ਸਕਦਾ ਆ, ਕਿ ਜੇ ਜ਼ਰੂਰਤ ਪੈਸਾ ਦੀ ਬੰਦਾ ਤਾਂ ਵੀ ਕਰ ਸਕਦਾ, ਹੈ ਨਾ, ਅਤੇ ਆਪਣੇ ਬਚਾਓ ਲਈ ਵੀ ਕਰ ਸਕਦਾ ਆ। ਹੁਣ ਅਗਲਾ ਹੀ ਜੇ ਮੂਹਰਿਓਂ ਖੁਆੜੀਆਂ ਚੱਕੀ ਫਿਰੇ ਫਿਰ ਆਪਾਂ ਇਸ ਕਰਕੇ ਫਿਰ ਅਤੇ ਪਿਆਰ ਦਿੱਤਾ ਲੋਕਾਂ ਨੇ, ਵਧੀਆ ਵਾਹਿਗੁਰੂ ਨੇ ਮਿਹਰ ਕੀਤੀ। ਬਾਕੀ ਜਿੱਦਾਂ ਦਾ ਮੈਂ ਹੈਗਾ ਮੈਂ ਉੱਦਾਂ ਦਾ ਹੀ ਗੱਲ ਕਰਦਾ, ਬਹੁਤੀ ਮੈਨੂੰ ਗੱਲ ਕਰਨੀ ਨਹੀਂ ਆਉਂਦੀ ਹੈਗੀ। ਅਤੇ ਸਾਫ਼ ਬਸ ਇੱਥੇ ਆ ਕੇ ਆਪਾਂ, ਮੈਂ ਕਹਿੰਦਾ ਇਹੀ ਗੱਲ ਕਰੀਏ ਕਿ ਆਪਾਂ ਜੇ ਇੱਥੇ ਇਕੱਠੇ ਹੋਏ ਹਾਂ ਸਾਰੇ ਜਾਣੇ, ਅਤੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਸਾਰੇ ਜਾਣੇ, ਏਕਤਾ ਰੱਖੀਏ, ਹੈ ਨਾ, ਜਿੱਥੇ ਹਾਂ ਆਪਾਂ ਅਲੱਗ ਅਲੱਗ ਨਾ ਆਪਣੇ ਝੰਡੇ, ਕੋਈ ਕੋਈ ਝੰਡਾ ਫਰਾਈ ਜਾਂਦਾ ਕੋਈ ਕੋਈ, ਤਾਂ ਮੈਂ ਕਹਿੰਦਾ ਸਾਰੇ ਇੱਕ ਝੰਡੇ ਥੱਲੇ ਇਕੱਠੇ ਰਹਿਣ ਅਤੇ ਏਕਤਾ ਰੱਖ ਕੇ, ਬਾਕੀ ਵਾਹਿਗੁਰੂ ਮਿਹਰ ਕਰੇ ਪਰਮਾਤਮਾ ਜਿੱਤ ਹਾਸਲ ਹੋਵੇ। ਔਰ ਸਿੰਘੇ ਵੀਰੇ, ਇਹ ਮਾਹੌਲ ਨੂੰ ਦੇਖ ਕੇ, ਕਿਉਂਕਿ ਇੱਕ ਰਾਈਟਰ ਪਹਿਲਾਂ ਹੋ ਤੁਸੀਂ, ਕਿਵੇਂ ਕੋਈ ਸ਼ਬਦ ਚਾਰ ਲਿਖੇ ਨੇ, ਕੋਈ ਚੀਜ਼ਾਂ ਜੋੜੀਆਂ ਨੇ, ਕਿਉਂਕਿ ਤੁਹਾਡੀ ਜਿਹੜੀ ਕਲਮ ਆ ਉਹਦੇ ਬਹੁਤ ਦਵਾਨੇ ਨੇ ਸਾਰੇ ਆਸ਼ਕ ਨੇ। ਮੈਂ ਜੀ ਲਿਖਦਾ ਹੀ ਰਹਿੰਦਾ ਵਾਂ, ਇਹਦੇ ਲਈ ਵੀ ਇਹੀ ਲਿਖਿਆ ਸੀਗਾ ਅਤੇ ਉਹਦੇ ਵਿੱਚ ਲਿਖਿਆ ਸੀਗਾ ਮੈਂ ਕਿੱਦਾਂ ਲਿਖਦੇ ਰਹਿੰਦਾ ਵੀਰੇ, ਘਰ ਘਰ ਜੰਮਣ ਯੋਧੇ ਵੈਰੀ ਥਰ ਥਰ ਕੰਬਦੇ ਨੇ, ਮਾਵਾਂ ਹੋਣ ਦਲੇਰ ਤਾਂ ਕੁੱਖ ਤੋਂ ਸ਼ੇਰ ਹੀ ਜੰਮਦੇ ਨੇ। ਜੇ ਮਾਵਾਂ ਦਲੇਰ ਹੋਣਗੀਆਂ ਤਾਂ ਹੀ ਸ਼ੇਰ ਜੰਮਣਗੇ, ਜੇ ਮਾਵਾਂ ਹੀ ਨਹੀਂ ਦਲੇਰ ਹੋਣਗੀਆਂ ਫਿਰ ਸ਼ੇਰ ਕਿੱਥੋਂ ਜੰਮਣਗੇ? ਬਿਲਕੁਲ ਵੀਰੇ, ਵੀਰੇ ਮਾਵਾਂ ਦਲੇਰ ਨੇ, ਪਿਓ ਦਲੇਰ ਨੇ, ਇੱਥੇ ਬਜ਼ੁਰਗ ਜਿਹੜੇ ਬੈਠੇ ਨੇ, ਇਹ ਚੀਜ਼ ਬਹੁਤ ਜਜ਼ਬਾ ਬਹੁਤ ਵਧਾਉਂਦਾ ਵਾ। ਅਤੇ ਇੱਥੇ ਤਿੰਨ ਪੀੜ੍ਹੀਆਂ ਬੈਠੀਆਂ ਨੇ, 3 ਜਨਰੇਸ਼ਨ ਕਹਿ ਸਕਦੇ ਹਾਂ ਆਪਾਂ, ਹੈ ਨਾ, ਇਹ ਹੁਣ ਇਕੱਠ ਇੱਕ ਜਨਰੇਸ਼ਨ ਦਾ ਨਹੀਂ ਰਿਹਾ ਕਿ ਸਿਆਣੇ ਬਜ਼ੁਰਗ ਨੇ, ਇੱਥੇ ਸਿਆਣੇ ਵੀ ਆ, ਸਾਡੇ ਦਾਦੇ ਵੀ ਆ, ਸਾਡੇ ਏਜ ਡੈਡੀ ਦੀ ਏਜ ਦੇਵੀ ਦੇ, ਅਤੇ ਸਾਡੀ ਨੌਜਵਾਨ ਪੀੜ੍ਹੀ ਵੀ ਆ, ਅਤੇ ਹੁਣ ਤਿੰਨ ਜਨਰੇਸ਼ਨ ਇਕੱਠੀਆਂ ਹੋ ਗਈਆਂ, ਅਤੇ ਵਾਹਿਗੁਰੂ ਫਤਿਹ ਕਰੋ। ਬਿਲਕੁਲ ਵਾਹਿਗੁਰੂ ਫਤਿਹ ਕਰੂਗਾ। ਸੋ ਇਹ ਸਿੰਘਾ ਆਪਣੇ ਗੀਤਾਂ ਲਈ ਵੀ ਜਾਣਿਆ ਜਾਂਦਾ, ਆਪਣੀ ਰਾਈਟਿੰਗ ਲਈ ਵੀ ਜਾਣਿਆ ਜਾਂਦਾ। ਸੋ ਸਿੰਘੂ ਬਾਰਡਰ ਤੋਂ ਗਗਨ ਬੇਦੀ ਦੇ ਨਾਲ ਕੈਮਰਾ ਪਰਸਨ ਪਰਮਿੰਦਰ ਡੇਲੀ ਪੋਸਟ ਨਾਲ ਮੌਜੂਦ ਨੇ ਭਾਜੀ। ਸੋ ਬਿਲਕੁਲ ਸਿੰਘਾ ਭਾਈ ਮੌਜੂਦ ਆ। ਔਰ ਸਿੰਘੇ ਵੀਰੇ, ਟੋਲ ਪਲਾਜ਼ੇ ਦੀ ਗੱਲ ਬਹੁਤ ਪਹਿਲਾਂ ਕਰਤੀ ਸੀ, ਹੁਣ ਫੇਰ ਟੋਲ ਪਲਾਜ਼ੇ ਰੁਕੇ ਹੋਇਆ, ਕਿੱਦਾਂ ਲੱਗਦਾ? ਬਹੁਤ ਵਧੀਆ ਲੱਗਦਾ ਜੀ, ਏਕਤਾ ਦੇਖ ਕੇ ਆਪਣੇ ਪੰਜਾਬੀਆਂ ਦੀ। ਅਤੇ ਕਿਹੜਾ ਕੈਮਰਾ ਤੁਹਾਡਾ ਨਾਲ ਜੀ? ਹਾਂ, ਅਤੇ ਵਧੀਆ ਅਤੇ ਬਹੁਤ ਚੰਗਾ ਲੱਗਾ ਮੇਰੇ ਕੋਲ।